ਨਮਸਕਾਰ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਗਲੇ ਦੀ ਇਨਫੈਕਸ਼ਨ ਵਾਸਤੇ ਜ਼ਰੂਰੀ ਨਹੀਂ ਆਪਾਂ ਵੀ ਐਂਟੀਬਾਇਓਟਿਕ ਖਾ ਕੇ ਹੀ ਠੀਕ ਹੋਣੇ ਆ। ਟੌਨ ਟੀ ਔਰ ਟੌਨ ਪੀ ਨਿਊਰੋਥੈਰੇਪੀ ਦਾ ਇੱਕ ਰਾਮਬਾਣ ਟ੍ਰੀਟਮੈਂਟ ਹੈ, ਜਿਸ ਨਾਲ ਥਰੋਟ ਇਨਫੈਕਸ਼ਨ ਹੋਈ ਹੋਵੇ, ਗਲਾ ਖਰਾਬ ਹੋ ਰਿਹਾ ਹੋਵੇ, ਉਹਦੇ 'ਚ ਤੁਰੰਤ ਲਾਭ ਮਿਲਦਾ ਹੈ। ਆਓ ਦੇਖਦੇ ਹਾਂ ਨਿਊਰੋਥੈਰੇਪੀ ਦਾ ਪ੍ਰੈਕਟੀਕਲ ਪੁਆਇੰਟ। ਆ ਦੇਖੋ ਜੀ, ਆ ਇੱਕ ਪੁਆਇੰਟ ਹੈਗਾ, ਟੌਨ ਟੀ ਕਹਿੰਦੇ ਇਹਨੂੰ ਪੁਆਇੰਟ। ਟੌਨ ਟੀ ਔਰ ਟੌਨ ਟੀ ਆ ਦੋ ਪੁਆਇੰਟ ਹੈ। ਗਲਾ ਖਰਾਬ, ਖਾਂਸੀ, ਇਹਦੇ ਵਾਸਤੇ ਹੁੰਦਾ। ਟੌਨ ਟੀ ਪੁਆਇੰਟ ਜਿਹੜਾ ਹੈਗਾ, ਸਭ ਤੋਂ ਪਹਿਲਾਂ ਇਸ ਏਰੀਏ 'ਚ ਆਪਾਂ 6 ਵਾਰ ਦੇਣਾ ਹੈ। 1 2 3 4 5 6। ਉਸ ਤੋਂ ਬਾਅਦ 6 ਵਾਰੀ 1 2 3 4 5 6। नीचे 3 1 2 ਕਲੈਵੀਕਲ ਬੋਨ ਦੇ ਨਾਲ 3। ਫਿਰ ਆ 6 ਵਾਰੀ 1 2 3 4 5 6। ਇਸੇ ਤਰ੍ਹਾਂ ਅਗਲਾ ਪੁਆਇੰਟ ਹੈ ਵੋਕਲ ਕਸਾਈ। ਜਿਹਨੂੰ ਵੋਕਲ ਕਾਰਡ ਦੀ ਤਕਲੀਫ ਹੋਵੇ, ਆਵਾਜ਼ ਹੋਵੇ, ਗਲੇ 'ਚ ਕੁਰਕਰੀ ਹੁੰਦੀ ਹੋਵੇ, ਉਹਦੇ ਵਾਸਤੇ ਹੈ ਵੋਕਲ ਕਸਾਈ। 1 2 3 4 5 6।